जी अज असी पहुंचे हाँ जी थाना सिंह भगवंतपुर जिथे कि पिछले दिन एक मर्डर केस के संबंध में यह वीर उरे इकट्ठे हुए ने ते आपां पूरा मामला की आपां परिवार वाले नाल गल करो। हाँ जी की रिश्ता जी अपना? मेरा भतीजा जी। तो यह किस तरह घटना वापरी, कितने दिन की घटना है? शनिवार बेटा घरों 11:30 करीब घर तो आया तो सिंह के मुंडे ने पार्टी करी अपने जन्मदिन। ये 10 मुंडे पहले दिन 7 दसदा सी, फिर 8 लग गया दसण, हुण 10 वजे पहुँच गया। तो कदे तो कहिंदा वी मैं 4 बजे वेले हो गए। 10 कौन दस रहे, सिंह दा मुंडा कौन है? हाँ सिंह वाले जी दा जन्मदिन सी। ठीक है जी। तो फिर कहिंदा वी असीं पैसे कट गए, असीं मियां पर पैसे लेण गए, साडे नाल सी। तो कहिंदा कि इह साडे नाल कट तक आया, उस तों बाद कहिंदा इहदा पता नहीं फोन आया, पता नहीं आया किसी ने फोन कर लग्गिया। तो असीं कहिंदा शीशे विच देखदे रहे, कहिंदा असीं इधर नूं लंघ गए, इह पता नहीं किधर लंघ गया। तो फिर कहिंदा भी पार्टी 4 बजे बंद हुई है। SHO साहब नूं कहिंदा, DSP साहब नूं कहिंदा कि अपना 5 बजे हुई है। SHO साहब नूं कहिंदा 4 बजे हुई है। तो उस तों बाद जी बेटा साडा कोई पता नहीं कित्थे गया। फिर कहिंदे भी अपना SHO साहब कहिंदे भी साडा बेटा पुलिस वाले लाइन कैमरे क्रॉस करे, उन्हें 5 मिनट बाद वापस मुड़िया। उस तों बाद हुण तुहानूं जो एक्टिवा मिली है, डेड बॉडी कित्थों मिली है सर? तो उसकी जो सानूं मुंडा शाम ना कर फोन बंद लग गया, हुण असीं फोन किया उन्हूं ते मेरे भरा ने ते ना मुंडा दूजे दिन भी घर पहुँचे। असी रिपोर्ट दर्ज कराई खरड़ वाले कहिंदे भी तुसीं भाल करो, ते असी रोपड़ गए जी। रोपड़ वाले कहिंदे तुसीं इत्थे लाग पास देखो। असीं जी उन्हां मुंडे नूं साढ़े 10-12 रिश्तेदार ते बाकी अपना घर दे मैंबर 10-15 जने जदों आए उत्थे डबोलिए बैठे सी। उन्हां ने कहा कि भी की गल भाई, सुख भी है, तुसीं किस तरह आए? उह कहिंदे भी साडा बेटा लापता, 26 साल दी उम्र है, BA पढ़िया होया। कहिंदे भी गड्डी दे काते है, इन्हें कहा भी एक्टिवा दे, इन्ना नंबर एक्टिवा। वह कहिंदा भाई जी उत्थे खड़ी है, जो कि मतलब पुल तो अपना 1/2 किलोमीटर के फासले से खड़ी थी। खून नाल लत्थ पत्थ हुई भी थी, तो मीटर से भी खून गिरा, जिते पैर रखते उत्थे भी खून गिरा, वह सीट पर खून। तुहानू की लगता भी मर्डर है या सुसाइड है? मुंडा उस तो बाद जी ये सानू कहते झाड़ियाँ देखो, असं 3 दिन लभते रहे झाड़ियाँ आले दुआले। तो उधर असी झालना से बंदे छड़े हुए थे अपने, तो उसकी डेड बॉडी जो मिली है अपना गंडाखेड़ी तो मिली है जी। वो मतलब बहुत गहरे जख्म करे पे जी, किरचा मारिया जी। हुण पोस्टमार्टम रिपोर्ट आ चुकी है जी, तुसीं बॉडी देख के दस रहे हैं? असीं सर करवाउणा नहीं हैगा जिन्ना चिर बंदे गिरफ़्तार नहीं होंदे। पोस्टमार्टम असीं तां करांगे, संस्कार तां। हाँ जी, साडा बेटा मारिया गया, कल्ले कल्ला बेटा, 26 साल की उम्र है, तो BA ਕੀਤੀ ਹੋਈ ਹੈ। ਤੇ ਤੁਹਾਡਾ ਕਹਿਣ ਦਾ ਮਤਲਬ ਵੀ ਸ਼ਾਸ਼ਿਤ ਦੇ ਅਧੀਨ ਹੈ ਜੋ ਵੀ ਹੋਇਆ ਇਹ? ਜੋ ਹੈਗਾ। ਤੇ ਹੁਣ ਤੁਸੀਂ ਸੰਬੰਧਿਤ ਥਾਣਾ 'ਚ ਕੀ ਰਿਪੋਰਟ ਦਰਜ ਕਰਾਈ ਹੈ? ਰਿਪੋਰਟ ਵਿੱਚ ਵੀ ਮਤਲਬ ਇਹੀ ਕੁਝ ਦੱਸਿਆ ਵੀ ਸਾਡਾ ਬੇਟਾ 9 ਵਜੇ ਘਰ ਤੋਂ ਆਇਆ ਸੀਗਾ, ਵੀ ਪਾਰਟੀ 'ਚ ਆਇਆ ਸੀ ਇੱਥੇ ਇਹਨਾਂ ਦੇ ਕੋਲ, ਬਾਕੀ ਕੋਈ ਪਤਾ ਨਹੀਂ। ਕੋਈ ਕਹਿੰਦਾ ਵੀ ਸਾਡੇ ਕੋਲ 9 ਵਜੇ ਚਲੇ ਗਿਆ, ਕੋਈ ਕਹਿੰਦਾ 9 ਵਜੇ ਚਲੇ ਗਿਆ, ਸਾਨੂੰ ਕੋਈ ਸੁਰਾਗ ਨਹੀਂ ਮਿਲਦਾ ਜੀ। ਅਸੀਂ ਡੈੱਡ ਬੋਡੀ ਵੀ ਆਪ ਲੱਭੀ ਹੈ, ਐਕਟਿਵ ਵੀ ਅਸੀਂ ਆਪ ਲੱਭੀ ਹੈ, ਅਤੇ ਅਸੀਂ ਘੱਟੋ ਘੱਟ 50 ਬੰਦੇ 5 ਦਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਤੇ ਤੁਹਾਨੂੰ ਰਿਪੋਰਟ ਲਿਖਾਈ ਨੂੰ ਕਿੰਨੇ ਦਿਨ ਹੋ ਗਏ? ਅਸੀਂ ਰਿਪੋਰਟ ਲਿਖਾਈ ਜੀ ਆਪਣਾ ਐਤਵਾਰ ਨੂੰ ਸ਼ਾਮ ਨੂੰ ਖਰੜ ਲਿਖਾਈ ਸੀ। ਉਹ ਕਹਿੰਦੇ ਵੀ ਜਦੋਂ ਸਾਨੂੰ ਇੱਥੋਂ ਇੱਕ ਟੋਕ ਮਿਲ ਗਿਆ, ਕਹਿੰਦੇ ਵੀ ਰੋਪੜ ਦਾ ਭੂਆ ਪੈਂਦਾ, ਰੋਪੜ ਵਾਲੀ ਕਾਰਵਾਈ ਕਰਨਗੇ, ਰੋਪੜ ਵਾਲੇ ਕਹਿੰਦੇ ਵੀ ਖੈੜ ਵਾਲੇ ਕਰਨਗੇ। ਅਸੀਂ ਫਿਰ SP ਸਾਹਿਬ ਕੋਲ ਵੀ ਗਏ, ਮਿੰਨੀ ਸੈਕਟਰੀਏਟ ਰੋਪੜ, ਅਤੇ ਉਹਨਾਂ ਨੇ ਫਿਰ ਥੋੜ੍ਹਾ ਜਿਹਾ ਮਤਲਬ ਇਹਨਾਂ ਨੂੰ ਕਿਹਾ, ਅਤੇ ਬਾਕੀ ਤਾਂ ਸਾਡੇ ਨਾਲ ਥੋੜ੍ਹਾ ਤੁਰੇ ਵੀ ਕਿਹਾ ਵੀ। ਉਸ ਤੋਂ ਬਾਅਦ ਸਾਨੂੰ ਇਹੀ ਕਹੀ ਗਈ ਵੀ ਤੁਸੀਂ ਆਪ ਦੇਖੋ, ਝਾੜੀ 'ਤੇ ਜਾਓ, ਝਾਲਾਂ 'ਤੇ ਜਾਓ। ਅਸੀਂ ਘੁੰਮਦੇ ਫਿਰਦੇ 4-5 ਦਿਨ ਹੋ ਗਏ ਸਾਨੂੰ ਜੀ, ਰਾਤ ਸਾਡਾ ਬੇਟਾ। ਜਿਹੜੇ ਜਿਹੜੇ ਨੌਜਵਾਨ ਵੀਰ ਦੇ ਨਾਲ ਤੇ, ਹਾਂਜੀ, ਵੀ ਉਹਨਾਂ ਦੀ ਭਾਲ ਹੋ ਚੁੱਕੀ ਹੈ ਵੀ ਗ੍ਰਿਫਤਾਰ ਹੈ ਬੰਦੇ? ਹੋ ਨਹੀਂ ਜੀ, ਇੱਕ ਦਿਨ ਇੱਕ ਮੁੰਡਾ ਲਿਆਂਦਾ, ਉਹਨੂੰ ਪੁੱਛ ਕੇ ਜਦੀ ਭੇਜਤਾ ਇਹਨਾਂ ਨੇ, ਦੂਜੇ ਦਿਨ 2 ਮਿਲਾਏ ਜਦੀ ਸਾਡੇ ਸਾਹਮਣੇ, ਇੱਥੋਂ ਪੁੱਛ ਕੇ ਪਤਾ ਨਹੀਂ ਕੀ ਪੁੱਛਿਆ, ਉਹ ਜਦੀ ਵਾਪਸ ਭੇਜਦੇ। ਤੀਜੇ ਦਿਨ ਇਹਨਾਂ ਨੇ 4 ਬੁਲਾਏ, ਉਹਨਾਂ ਨੂੰ ਵੀ ਇੱਥੇ ਬਿਠਾ ਰੱਖਿਆ ਇਹਨਾਂ ਨੇ। ਸ਼ਾਮ ਨੂੰ ਜਦੋਂ ਅਸੀਂ ਇੱਥੇ ਇਕੱਠੇ ਹੋ ਕੇ ਆਏ ਵੀ ਥਾਣੇ ਚੱਲਦੇ ਹਾਂ, ਉਹ ਤੋਂ ਬਾਅਦ ਉਹ ਜਦੀ ਭੇਜਤੇ। ਅਤੇ ਹੁਣ ਤੁਸੀਂ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ? ਅਸੀਂ ਸਰ ਇਹ ਮੰਗ ਕਰਦੇ ਹਾਂ ਵੀ ਸਾਡੇ ਬੇਟੇ ਦਾ ਪਤਾ ਲੱਗਣਾ, ਸਰਾ ਪਤਾ ਲੱਗਣਾ ਚਾਹੀਦਾ ਕਾਤਲਾਂ ਦਾ, ਜਿਹਨੇ ਜਿੱਦਾਂ ਕਿ ਉਹ ਮੁੰਡਾ ਮਾਰਿਆ ਗਿਆ ਜੀ। ਠੀਕ ਹੈ, ਗ੍ਰਿਫਤਾਰ ਨਹੀਂ ਹੁੰਦੇ, ਪੋਸਟਮਾਰਟਮ ਅਸੀਂ ਤਾਂ ਕਰਾਂਗੇ, ਸੰਸਕਾਰ ਤਾਂ। ਹਾਂ ਜੀ, ਸਾਡਾ ਬੇਟਾ ਮਾਰਿਆ ਗਿਆ, ਕੱਲੇ ਕੱਲਾ ਬੇਟਾ, 26 ਸਾਲ ਦੀ ਉਮਰ ਹੈ, ਅਤੇ BA ਕੀਤੀ ਹੋਈ ਹੈ। ਅਤੇ ਤੁਹਾਡਾ ਕਹਿਣ ਦਾ ਮਤਲਬ ਵੀ ਸ਼ਾਸ਼ਿਤ ਦੇ ਅਧੀਨ ਹੈ ਜੋ ਵੀ ਹੋਇਆ ਇਹ? ਜੋ ਹੈਗਾ। ਅਤੇ ਹੁਣ ਤੁਸੀਂ ਸੰਬੰਧਿਤ ਥਾਣਾ 'ਚ ਕੀ ਰਿਪੋਰਟ ਦਰਜ ਕਰਾਈ ਹੈ? ਰਿਪੋਰਟ ਵਿੱਚ ਵੀ ਮਤਲਬ ਇਹੀ ਕੁਝ ਦੱਸਿਆ ਵੀ ਸਾਡਾ ਬੇਟਾ 9 ਵਜੇ ਘਰ ਤੋਂ ਆਇਆ ਸੀਗਾ, ਵੀ ਪਾਰਟੀ 'ਚ ਆਇਆ ਸੀ ਇੱਥੇ ਇਹਨਾਂ ਦੇ ਕੋਲ, ਬਾਕੀ ਕੋਈ ਪਤਾ ਨਹੀਂ। ਕੋਈ ਕਹਿੰਦਾ ਵੀ ਸਾਡੇ ਕੋਲ 9 ਵਜੇ ਚਲੇ ਗਿਆ, ਕੋਈ ਕਹਿੰਦਾ 9 ਵਜੇ ਚਲੇ ਗਿਆ, ਸਾਨੂੰ ਕੋਈ ਸੁਰਾਗ ਨਹੀਂ ਮਿਲਦਾ ਜੀ।
ਅਸੀਂ ਡੈੱਡ ਬੋਡੀ ਵੀ ਆਪ ਲੱਭੀ ਹੈ, ਐਕਟਿਵ ਵੀ ਅਸੀਂ ਆਪ ਲੱਭੀ ਹੈ ਅਤੇ ਅਸੀਂ ਘੱਟੋ ਘੱਟ 50 ਬੰਦੇ 5 ਦਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਤੇ ਤੁਹਾਨੂੰ ਰਿਪੋਰਟ ਲਿਖਾਈ ਨੂੰ ਕਿੰਨੇ ਦਿਨ ਹੋ ਗਏ? ਅਸੀਂ ਰਿਪੋਰਟ ਲਿਖਾਈ ਹੈ ਜੀ ਆਪਣਾ ਐਤਵਾਰ ਨੂੰ ਸ਼ਾਮ ਨੂੰ ਖਰੜ ਲਿਖਾਈ ਸੀ। ਉਹ ਕਹਿੰਦੇ ਵੀ ਜਦੋਂ ਸਾਨੂੰ ਇੱਥੋਂ ਐਕਟਿਵ ਮਿਲ ਗਈ, ਕਹਿੰਦੇ ਵੀ ਰੋਪੜ ਦਾ ਬੂਹਾ ਪੈਂਦਾ, ਰੋਪੜ ਵਾਲੀ ਕਾਰਵਾਈ ਕਰਨਗੇ। ਰੋਪੜ ਵਾਲੇ ਕਹਿੰਦੇ ਵੀ ਖੈੜ ਵਾਲੇ ਕਰਨਗੇ। ਅਸੀਂ ਫਿਰ SP ਸਾਹਿਬ ਕੋਲ ਵੀ ਗਏ, ਸੈਕਟਰੀਏਟ, ਮਿੰਨੀ ਸੈਕਟਰੀਏਟ ਰੋਪੜ, ਅਤੇ ਉਹਨਾਂ ਨੇ ਫਿਰ ਥੋੜ੍ਹਾ ਜਿਹਾ ਮਤਲਬ ਇਹਨਾਂ ਨੂੰ ਕਿਹਾ ਅਤੇ ਬਾਕੀ ਤਾਂ ਸਾਡੇ ਨਾਲ ਥੋੜ੍ਹਾ ਤੁਰੇ ਵੀ ਕਿਹਾ ਵੀ। ਉਸ ਤੋਂ ਬਾਅਦ ਸਾਨੂੰ ਇਹੀ ਕਹੀ ਗਏ ਵੀ ਤੁਸੀਂ ਆਪ ਦੇਖੋ, ਝਾੜੀ 'ਤੇ ਜਾਓ, ਝਾਲਾਂ 'ਤੇ ਜਾਓ। ਅਸੀਂ ਘੁੰਮਦੇ ਫਿਰਦੇ 4-5 ਦਿਨ ਹੋ ਗਏ ਸਾਨੂੰ ਜੀ, ਰਾਹ ਸਾਡਾ ਬੇਟਾ। ਜਿਹੜੇ ਜਿਹੜੇ ਨੌਜਵਾਨ ਵੀਰ ਦੇ ਨਾਲ ਅਤੇ ਹਾਂਜੀ ਵੀ ਉਹਨਾਂ ਦੀ ਭਾਲ ਹੋ ਚੁੱਕੀ ਹੈ, ਵੀ ਗ੍ਰਿਫਤਾਰ ਹੈ ਬੰਦੇ ਉਹ? ਨਹੀਂ ਜੀ, ਇੱਕ ਦਿਨ ਇੱਕ ਮੁੰਡਾ ਲਿਆਂਦਾ, ਉਹਨੂੰ ਪੁੱਛ ਕੇ ਜਦੀ ਭੇਜਤਾ ਇਹਨਾਂ ਨੇ। ਦੂਜੇ ਦਿਨ 2 ਮਿਲਾਏ ਜਦੀ ਸਾਡੇ ਸਾਹਮਣੇ, ਇੱਥੋਂ ਪੁੱਛ ਕੇ ਪਤਾ ਨਹੀਂ ਕੀ ਪੁੱਛਿਆ, ਉਹ ਜਦੀ ਵਾਪਸ ਭੇਜਦੇ। ਤੀਜੇ ਦਿਨ ਇਹਨਾਂ ਨੇ 4 ਬੁਲਾਏ, ਉਹਨਾਂ ਨੂੰ ਵੀ ਇੱਥੇ ਬਿਠਾ ਰੱਖਿਆ ਇਹਨਾਂ ਨੇ। ਸ਼ਾਮ ਨੂੰ ਜਦੋਂ ਅਸੀਂ ਇੱਥੇ ਇਕੱਠੇ ਹੋ ਕੇ ਆਏ ਵੀ ਥਾਣੇ ਚੱਲਦੇ ਹਾਂ, ਉਹ ਤੋਂ ਬਾਅਦ ਉਹ ਜਦੀ ਭੇਜਤੇ। ਅਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਅਸੀਂ ਸਰ ਇਹ ਮੰਗ ਕਰਦੇ ਹਾਂ ਵੀ ਸਾਡੇ ਬੇਟੇ ਦਾ ਪਤਾ ਲੱਗਣਾ, ਸਾਰਾ ਪਤਾ ਲੱਗਣਾ ਚਾਹੀਦਾ ਕਾਤਲਾਂ ਦਾ, ਜਿਹਨੇ ਜਿੱਦਾਂ ਕਿ ਉਹ ਮੁੰਡਾ ਮਾਰਿਆ ਗਿਆ ਜੀ। ਠੀਕ ਹੈ, ਮੇਰਾ ਨਾਮ ਸਤਵਿੰਦਰ ਕੌਰ ਹੈ ਜੀ। ਮੇਰਾ ਬ੍ਰਦਰ ਹੈ ਜੀ, ਇਕਲੌਤਾ ਬ੍ਰਦਰ ਹੈ ਜੀ। ਉਹ ਸੈਚਰਡੇ ਦੇ ਦੁਪਹਿਰ ਨੂੰ ਗਿਆ ਸੀਗਾ 11:30 ਵਜੇ ਘਰ ਤੋਂ ਜੀ, ਬਰਥਡੇ ਪਾਰਟੀ 'ਤੇ 12 ਵਜੇ ਪਹੁੰਚਿਆ। ਉਸ ਤੋਂ ਬਾਅਦ ਸ਼ਾਮੀ ਵਾਪਸ ਨਹੀਂ ਆਇਆ। ਉਹਦਾ ਕਾਲ ਵਗੈਰਾ ਕਰਦੇ ਰਹੇ, ਉਹ ਵੀ ਸਵਿੱਚ ਔਫ ਆਉਂਦਾ ਸੀਗਾ। ਉਸ ਤੋਂ ਬਾਅਦ ਅਸੀਂ ਕਾਲ, ਸਾਨੂੰ ਇੱਦਾਂ ਲੱਗਿਆ ਕਿ ਆਪਣੇ ਫਰੈਂਡ ਦੇ ਘਰ ਕਿਤੇ ਹੋਏਗਾ ਜੀ। ਪਰ ਉਸ ਤੋਂ ਬਾਅਦ ਸੰਡੇ ਦੇ ਮੋਰਨਿੰਗ ਵਿੱਚ ਜੀ, ਇਹਨਾਂ ਨੇ, ਮੇਰੇ ਫਾਦਰ ਸਾਹਿਬ ਹੈ ਜਿਹੜੇ, ਉਹਨਾਂ ਨੇ ਖੋਜਣਾ ਸ਼ੁਰੂ ਕੀਤਾ। ਫਰੈਂਡ ਦੇ ਘਰ ਗਏ, ਉਹ ਕਹਿੰਦੇ ਵੀ ਉਹ ਸਾਡੇ ਕੋਲੋਂ ਚਲੇ ਗਿਆ ਸੀਗਾ। ਸੈਚਰਡੇ ਦੇ ਸੰਡੇ ਦੇ ਸ਼ਾਮੀ ਈਵਨਿੰਗ ਜੀ ਉਹਨਾਂ ਨੇ ਕੰਪਲੇਂਟ ਲਿਖਾਈ। ਪੁਲਿਸ ਵਾਲੇ ਕਹਿੰਦੇ ਜੀ ਅਸੀਂ ਸਵੇਰੇ ਇਨਕੁਆਇਰੀ ਕਰਾਂਗੇ। ਫਿਰ ਇਹਨਾਂ ਨੇ ਕੁਛ ਨਹੀਂ ਕੀਤਾ, ਪੁਲਿਸ ਵਾਲਿਆਂ ਨੇ ਸਿਰਫ, ਇਹਨਾਂ ਨੇ ਮੇਰੇ ਫੈਮਿਲੀ ਦੇ ਸਾਰੇ ਮੈਂਬਰ ਗਏ, ਸਾਡੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਨਹਿਰ ਦੇ ਕੋਲੋਂ ਰੋਪੜ ਕੋਲੋਂ ਐਕਟੀਵਾ ਆਈ ਸੀ। ਐਕਟੀਵਾ ਵੀ ਬਲੱਡ ਨਾਲ ਪੂਰੀ ਲਿਬੜੀ ਹੋਈ ਸੀਗੀ ਜੀ। ਉਹਨਾਂ ਨੇ ਸਰ, ਕੋਈ ਰੰਗੀਨਪੁਰ ਦੇ ਲਾਗੇ ਹੋਟਲ ਹੈ, ਸਿੰਘ ਵਿਲੇਜ ਦਾ ਮੁੰਡਾ ਸੀਗਾ ਜਿਹਦਾ ਬਰਥਡੇ ਸੈਲੀਬ੍ਰੇਟ ਕਰਨਾ ਸੀਗਾ ਸਰ। ਉਹ ਵਿਲੇਜ ਦੇ, ਰੰਗੀਨਪੁਰਾ ਵਿਲੇਜ ਹੈ, ਉੱਥੇ ਉਹਦੇ ਲਾਗੇ ਹੋਟਲ ਸੀਗਾ। ਅਤੇ ਸਾਨੂੰ ਹੋਟਲ ਵਾਲੇ ਕੈਮਰੇ ਸ਼ਾਮੀ ਕਹਿੰਦੇ, ਮੇਰੇ ਫਾਦਰ ਸਾਹਿਬ ਨਹੀਂ ਗਏ ਸੀ, ਕਹਿੰਦੇ ਸਵੇਰੇ ਆ ਕੇ ਚੈੱਕ ਕਰਿਓ। ਹੁਣ ਉਹ ਕਹਿੰਦੇ ਕੈਮਰੇ ਬੰਦ ਹੋ ਗਏ ਹੈ ਸਰ। ਉਹਦਾ ਕਤਲ ਹੋਇਆ ਹੈ ਔਰ ਕਿਸੇ ਨੇ ਕੀਤਾ ਹੈ, ਉਹ ਘਰ ਵਾਪਸ ਨਹੀਂ ਗਿਆ। ਸਾਨੂੰ ਇਨਸਾਫ ਚਾਹੀਦਾ। ਬਲਜਿੰਦਰ ਸਿੰਘ ਹੈ ਸਰ, ਸ਼ੋਰਟ ਨੇਮ ਉਹਦਾ ਨੋਨੀ ਕਹਿੰਦੇ ਸੀ ਘਰ ਦਾ ਜੀ। ਸਾਹਿਬ ਨੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਇਹ ਘਟਨਾ ਕਿਵੇਂ ਵਾਪਰੀ। ਹਾਂਜੀ, ਕੀ ਨਾਂ ਜੀ ਆਪਣਾ? ਜਰਨੈਲ ਸਿੰਘ ਜੀ। ਪਿੰਡ ਕਿਹੜਾ ਜੀ? ਪਿੰਡ ਛੱਜੂ ਮਹਿਰਾ ਜੀ। ਅਤੇ ਕਿੰਨੀ ਤਰੀਕ ਦੀ ਘਟਨਾ ਹੈ ਜੀ ਜਦੋਂ ਬੱਚਾ ਆਪਣਾ ਘਰੋਂ ਗਿਆ? ਇਹ ਘਟਨਾ 19 ਤਰੀਕ ਦੀ ਹੈ ਜੀ। ਇਹ ਬੱਚਾ ਸਾਡਾ ਸਵੇਰੇ 11:30 ਵਜੇ ਘਰ ਤੋਂ ਚੱਲਿਆ। ਇਹ ਆਪਣਾ ਇਹਦਾ ਦੋਸਤ ਦਾ ਨਾ ਪਿੰਡ ਸਿੰਘ ਪੈਂਦਾ ਜੀ, ਰੋਪੜ ਦੀ ਸਾਈਡ। ਹਾਂਜੀ ਹਾਂਜੀ। ਜਨਮ ਦਿਨ ਸੀ ਕੋਈ ਬੇਟੇ ਦਾ। ਠੀਕ ਹੈ ਜੀ। ਉਸਨੇ ਮੇਰਾ ਖਿਆਲ ਹੈ ਵੀ ਜਨਮ ਦਿਨ ਮਨਾਉਣਾ ਸੀ, ਉੱਥੇ ਪਾਰਟੀ 'ਤੇ ਬੁਲਾਇਆ ਬਾਤ ਸੀ ਇਹ। ਪਾਰਟੀ ਤੋਂ ਬਾਅਦ ਇਹ ਘਰ ਨਹੀਂ। ਪਾਰਟੀ ਤੋਂ ਬਾਅਦ ਫਿਰ ਕਿੱਥੇ ਗਿਆ ਜੀ? ਸਰ ਪਤਾ ਨਹੀਂ ਪਾਰਟੀ ਤੋਂ ਬਾਅਦ ਕਿੱਥੇ ਗਿਆ ਹੈਗਾ। ਇਹ ਤਾਂ ਕਹਿੰਦੇ ਵੀ ਸਾਡੇ ਕੋਲੋਂ ਚੱਲਿਆ ਗਿਆ, ਇਹ ਨਹੀਂ ਪਤਾ ਰੋਪੜ ਨੂੰ ਗਿਆ, ਇਹ ਨਹੀਂ ਪਤਾ ਖਰੜ ਨੂੰ ਗਿਆ ਹੈਗਾ, ਪਰ ਬੱਚਾ ਸਾਡਾ ਸਾਡੇ ਕੋਲ ਨਹੀਂ ਪਹੁੰਚਿਆ ਹੈਗਾ। ਅਸੀਂ ਫਿਰ ਰਾਤੀ ਫੋਨ ਕੀਤਾ, 8 ਵਜੇ ਕਾਲ ਕਰਨ ਲੱਗੇ ਸੀ, 8:30 ਕੀਤੀ, ਪਰ ਇਹਦਾ ਫੋਨ ਬੰਦ ਆਉਂਦਾ ਸੀ। ਇਹਦੇ ਨਾਲ ਕੋਈ ਸੰਪਰਕ ਨਹੀਂ ਹੋਇਆ ਸਾਡਾ। ਫਿਰ ਅਸੀਂ ਦੇਖਭਾਲ ਸ਼ੁਰੂ ਕਰਨੀ ਕੀਤੀ ਦੂਜੇ ਦਿਨ ਤੋਂ ਵੀ ਸਾਡਾ ਬੱਚਾ ਘਰ ਨਹੀਂ ਆਇਆ। ਘੁੰਮਦੇ ਘੁੰਮਾਉਂਦੇ ਅਸੀਂ ਫਿਰ ਨਹਿਰ 'ਤੇ ਵੀ ਚਲੇ ਗਏ ਸੀ। ਨਹਿਰ 'ਤੇ ਸਾਨੂੰ ਐਕਟਿਵਾ ਮਿਲੀ ਹੈ, ਐਕਟਿਵਾ ਖੂਨ ਨਾਲ ਲਿਬੜ 'ਤੇ ਬੜ ਹੋਈ ਪਈ ਸੀ। ਅਤੇ ਜਿਹੜੇ ਨਾਲ ਦੋਸਤ ਸੀ ਉਹਨਾਂ ਨੂੰ ਤੁਸੀਂ ਪੁੱਛਗਿੱਛ ਕਰੀ ਉਹਨਾਂ ਨਾਲ? ਸਰ ਮੈਂ ਤਾਂ ਚਲੋ ਉਹਨਾਂ ਨੂੰ ਨਹੀਂ ਜਾਣਦਾ ਹੈਗਾ, ਪਰ ਸਾਨੂੰ ਪਤਾ ਚੱਲ ਗਿਆ ਨਾ ਬਾਅਦ 'ਚ ਵੀ ਇਹ ਦੋਸਤ ਦਾ ਜਨਮ ਦਿਨ ਸੀ। ਠੀਕ ਹੈ। ਬਾਕੀ ਜੋ ਵੀ ਕਾਰਵਾਈ ਕਰਨੀ ਹੈ ਹੁਣ ਪਤਾ ਵੀ ਤਾਂ ਬੱਚਾ ਬੇਟੇ ਕਿਤੇ ਇੱਥੇ ਡੈਥ 'ਤੇ ਕੰਮ ਹੋ ਗਿਆ, ਨਹਿਰ 'ਚੋਂ ਵੱਢ ਸੁੱਟ ਪਿਆ। ਹੁਣ ਤੁਸੀਂ ਸੰਬੰਧਿਤ ਥਾਣਾ 'ਚ ਪਹੁੰਚੇ ਹੈ, ਪ੍ਰਸ਼ਾਸਨ ਤੁਹਾਨੂੰ ਕੀ ਭਰੋਸਾ ਦਵਾਇਆ? ਭਰੋਸਾ ਇਹ ਤਾਂ ਹੁਣ ਭਰੋਸਾ ਦੇ ਰਹੇ ਹਾਂ, ਕਹਿੰਦੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਸਾਨੂੰ ਹੁਣ ਤੱਕ ਤਾਂ ਕਾਰਵਾਈ ਇਹਨਾਂ ਨੇ ਕੋਈ ਕੀਤੀ ਨਹੀਂ ਨਾ ਹੈ। 6 ਦਿਨ ਹੋ ਗਏ, 5 ਦਿਨ ਬਾਅਦ ਤੋਂ ਡੈੱਡ ਬੋਡੀ ਅਸੀਂ ਦੇ ਤੀ ਇਹਨਾਂ ਨੂੰ ਕੱਢ ਕੇ ਲੱਭ ਕੇ। ਇਹ ਕਿੰਨੀ ਤਰੀਕ ਦੀ ਘਟਨਾ ਜੀ? ਇਹ 19 ਤਰੀਕ ਦੀ ਹੈ ਜੀ। 19 ਤਰੀਕ ਦੀ ਜੇ ਮੰਨ ਲਓ ਹੁਣ ਪ੍ਰਸ਼ਾਸਨ ਤੁਹਾਡੀ ਨਹੀਂ ਸੁਣਵਾਈ ਹੁੰਦੀ, ਤੁਹਾਡਾ ਅਗਲਾ ਸੰਘਰਸ਼ ਹੁਣ ਤੁਸੀਂ ਕੀ ਕਰੋਗੇ ਫਿਰ? ਸਰ ਅਸੀਂ ਤਾਂ ਫਿਰ ਡੈੱਡ ਬੋਡੀ ਰੱਖ ਕੇ ਅਸੀਂ ਰੋਡ 'ਤੇ ਜਾਮ ਲਾ ਦੂੰਗੇ ਅਸੀਂ। ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਹੈਗਾ। ਇੱਕ ਮੇਰਾ ਬੇਟਾ ਚੱਲ ਗਿਆ, ਇਕੱਲਾ ਬੇਟਾ ਤਾਂ ਮੇਰਾ। ਠੀਕ ਹੈ ਘਰ, ਧੰਨਵਾਦ। ਦੱਸੋ ਕੋਈ ਗੱਲ ਨਹੀਂ, ਆਪਾਂ ਕੋਈ ਗੱਲ ਨਹੀਂ, ਤੁਸੀਂ ਵੇਟ ਕਰ ਲਓ ਜੀ, ਮੈਂ ਦੱਸੋ ਜੀ।
नहीं ऐसा नहीं कोई गल नहीं जी, 21 तरीक तो मामला साढ़े सामने आया थी, सेम डे केस रजिस्टर किया 365 से इन्वेस्टिगेशन शुरू करती थी। बिल्कुल जी, उसे डेड बॉडी राजपुरे तो रिकवर हुई है, जिवें इन्फॉर्मेशन मिली है साढ़े मुलाजम गए ने उसे मॉर्चरी बॉडी रखाई गई है, बोर्ड तो मेडिकल करा के पोस्टमार्टम करवावांगे। देखो जी हजे तो यही लग रहा जो सामने तथ्य आए हैं कि मर्डर, ठीक है, असं अपनी छानबीन बाकी कर रहे हैं, पूरी इन्वेस्टिगेशन चल रही है जी, जो भी टैक्नीकल इन्वेस्टिगेशन होंगी है तो दूजी सारे पास कर रहे हैं, जिमें जिमें वो मूवमेंट से मुंडे की ट्रेस कर रहे हैं, कितने आया कितने गया, नाल के बंदे जिन्हें से उन्होंने शामिल पड़ताल कर रहे हैं, पुलिस वालों कोई ढिल नहीं। देखो जी उस दिन कुछ पार्टी आई थी, 6-7 जने ने नाम कहा कि मैं उत्थे वो पार्टी ते आया सीगा, उत्थे 6-7 जने सीगे जिहड़े उहदे नाल बैठे सी जां की सी, उहनां सारिआं नूं असीं पहलां ही बुला के उहनां तों पुछगिछ कर चुके, दुबारा बुला के फिर कर रहे हैं। अजे तक कोई दस सामने नहीं आया जी, बाकी रेस्ट इज़ अ पार्ट ऑफ इन्वेस्टिगेशन, जिवें जिवें सामने कुछ भी आऊगा।